जसती भी देख रहे हो तुसी, मैं केपी सिंह टू द पॉइंट में तुहाडा स्वागत करता हां। केंद्र सरकार कोई फैसले करती है, कोई भी सोध करती है, कोई नवा आर्डिनेंस लैके आती है, उस ते सूबा सरकारां सवाल चुक देंदियां, उह सूबा सरकारां सवाल चुकदियां जिहड़ियां कि भाजपा शासित नहीं। पर सवाल यह हैगा कि किहड़े सवाल है जिहड़े सूबा सरकारां ने केंद्र सरकार नूं पुछने हैं, ताकतां कट रही हैं, की कट रहा है, बहुत सारे सवाल है सूबा सरकारां ते। उन्हां सूबा सरकारां दे सवाल असीं तुहाडे अगे रख रहे हैं। ताज़ा मामले जिहड़े केंद्रीय ऑर्डिनेंस खेती सुधार मामले च आए है, बिजली सोध बिल है, उस ते सवाल उठ रहे हैं। पर इस तों इलावा जिहड़े फैसले किए गए, चाहे जी एस टी का होवे, नोटबंदी का होवे, सी ए एन आर सी का होवे, करोना काल दे विचाले फैसले होण, सारे फैसलों ते सवाल उठ रहे हैं। असीं इक्को सवाल पुछांगे, संघी ढांचे नूं किहड़ा खतरा। पहला तुहानूं मोटे मोटे पॉइंटर दस दिए कि टकराव क्यों हैगा केंद्र ते सूबे दे विचाले। टकराव इस करके हैगा, इस पॉइंटर्स नूं ध्यान नाल समझण दी जरूरत हैगी। देश दे संविधान विच संघी व्यवस्था दा वध चुका सूबिआं दे मुकाबले केंद्रवाद, कोऑपरेटिव फैडरलिज़म अपनाए जाण दे बावजूद सूबिआं ते दबाव वध है ते ताकत केंद्र हत्थ है। संसद नूं दित्तियां ताकतां अतें धारा 352 अते 356 एमरजेंसी दा इस्तेमाल भी केंद्र ही कर सकता है, इस करके टकराव है। सूबिआं दे संविधानक मुखी वजो गवर्नर की नियुक्ति का अधिकार भी केंद्र नूं ही है। गवर्नर कहिंदे आपदी मर्जी दा लाउंदी है केंद्र सरकार, ये भी इस ते भी टकराव रहिंदा हैगा। संविधानक अदारे जिवें कि सी ए जी, कैग, भारतीय चोण कमीशन, सुप्रीम कोर्ट ते आल इंडिया सेवावां केंद्र दे हत्थ विच है, इन ते भी टकराव रहिंदा है। डिजिटल इंडिया मुहिम दे जरिए सूबाई महकमें दी ऑनलाइन जानकारी दे नाल नाल जवाबदेही भी केंद्र नूं होई है, इस ते भी टकराव। हालांकि इस विषय नूं बड़ा मिन्यूटली देखा जाता, पर जे इस नूं चंगी तरह देखा जाए तो यह बहुत वड्डा सवाल है डिजिटल इंडिया वाला। तो वड्डा सवाल इक्को पूछा जाएगा इस डिबेट में, वड्डा सवाल यह पूछांगे असीं, सूबा सरकारां दीआं किहड़ियां ताकतां नूं केंद्री नीतियां ने खत्म किया। इस सवाल पर डिबेट करांगे, पैनल साडा मौजूद हैगा, उन्हां दा तारुफ करा रहे हैं। हरजीत सिंह गरेवाल भारतीय जनता पार्टी दे बुलारे है, तो गुरमनीत मांगट कांग्रेस से बुला रहे हैं, थोड़ा दोनों का बहुत स्वागत करते हैं। डॉक्टर मुहम्मद खालिद, थोड़ा खास तौर पर स्वागत है। डॉक्टर मुहम्मद खालिद, तुम इन विषयों पर बहुत बरीकी लिखते भी हो, तुहाडे पिछले दिनों में छपे आर्टिकल भी मैं कई पढ़े है, तो उन्होंने भी ये चर्चे सारे हुए हैं, तो ही डॉक्टर मुहम्मद खालिद ने सद्या पोलिटिकल एनालिस्ट के तौर पर विचरते हैं। डॉक्टर मुहम्मद खालिद सर, थोड़ा भी बहुत स्वागत है। सब तो पहला सवाल हरजीत सिंह गरेवाल तुम्हें करना चाहूँगा। गरेवाल साहब, हुण तां तुहाडे सहयोगी भी सवाल चुकन लग पए कि संघी ढांचे लई तुसीं बहुत खतरनाक हो, की जवाब दोगे? इस तरह इहदे च के पी जी गल इह आ कि जदों सूबा सरकारां परफॉर्म नहीं कर पाउंदियां आपदियां नाकामियां नूं छुपाउण लई, आम तौर ते खेतरी पार्टियां जिहड़ियां ने उही इह उस वेले अपनी होंद नूं बचाउण लई संघी ढांचे दा मुद्दा उठाउंदे ने। और मैं ये समझदा कि जवाब तुहाडा अकाली दल नूं भी इही है, अकाली दल नूं भी इही है, ते सारे ही जिहड़े जिन्ना सोचता इक्को जी हैगी आ, ते मैं ये समझदा कि ये जिहड़े इस तरह के मुद्दे उठाने और इस तरह दीआं गल्लां करनीआं ने आधारहीन नहीं होने चाहिए, जो कोई तथ है कि उन्होंने सामने लैके सामने जो तुम्हें यह लगता कि जो सूबा सरकार परफॉर्म नहीं कर पाती, वो परफॉर्म कर दें, फंड तुम्हें कट्ठे करके दें, टैक्स तुम्हें कट्ठे करें, तुम बाद ले लिया कटाने, नहीं जी एस टी रिफंड लिए तरले कटाने, उन्होंने फैडरल सिस्टम के फंड्स के लिए तरले कड़ने पै रहे। गरेवाल साहब, जो करोना काल की मैं गल कराउन दे विच भी तो उन्होंने तरले कटे तुहाडे, उन्होंने के पी जी सारा कुछ वापस आउंदा, ऐसा कुछ नहीं, हर चीज़ अकाउंट फार आ, इदा नहीं है कि कोई केंद्र सरकार कोई भी पार्टी, पहला सरदार मनमोहन सिंह भी बैठे रहे, बाकी लोग भी बैठे आ, तो किसी बारे भी कोई इस तरह की गल नहीं है। कुछ उस वेले भी कुछ पार्टियां इदा के मुद्दे उठाउंदियां सी, अज भी उठाउंदियां ने, और मैं नहीं ये समझता कि इहदा कोई आधार है। जिस तरह हुण सब तो बड़ी गल की है कि जिहड़ी आ तुसीं गल करदे हो यार्ड बनाउण दी, जां ए पी एम सी एक्ट आ जिहड़ा मंडी एक्ट, उहदे च सोध दी, उह हुण कांग्रेस ने तां 24 अगस्त 2017 नूं ही करता सी, ते उह 2500 एकड़ मोगे दे कोल जगह भी देती अडानी नूं, उहनां ने अपने यार्ड वगैरह बनाए भी। कुल मिला के आपां इह गल कही आ कि केंद्र, आपां कुल मिला के इह कहिंदे ने गरेवाल साहब, अज जदों मैं तुहानूं दस्सदा ना, मेरी गल सुण लो, अज जदों केंद्र सरकार ने उही जिहड़ा ऑर्डिनेंस आ उह लिआंदा, ते उस दी आलोचना कर रही आ पंजाब सरकार, और उही पूरे देश दे लई आया
ईवन राजस्थान के लिए भी है, राजस्थान च आलोचना नहीं हो रही, मध्य प्रदेश नहीं हो रही और हरियाणा च नहीं हो रही। सारा एमएसपी ते डिपेंडेंट है पंजाब हरियाणा। नहीं नहीं हरियाणा च नहीं हो रही ना फिर आलोचना। तुसी ये कह के थोड़ी अपने आप नू पासे कर सकते हो कि एमएसपी नहीं खत्म कर रहे। नहीं कर रहे, नहीं कर रहे, मैनू भी पता नहीं कर रहे। असी एससी के ना प्रोजेक्ट ही नहीं करते, नहीं कर रहे तुसी एमएसपी खत्म। जो खुली मंडी विच भेजोगे एमएसपी अपने आप मुक जानी है। मक्की तुहानू पता की भाव विकदी है गरवाल साहब? मैनू पता, पता ना तुहानू किन्ना एमएसपी किन्नी आउंदी? ओदी 1800। हां ते फिर की भाव मिलदी है? हरियाणा ने और जिहड़ा 15,000 करोड़ रखिया भावांतर योजना च, हरियाणा और मध्य प्रदेश वो लै रहे हैं। पंजाब सरकार ने एक भी केस नहीं बना के भेजा जिहड़ा किसानां नूं लाभ देना देना नहीं है। साहब तुसीं कहना चाहुंदे हो कोई भी केंद्र सरकार होवे उनके खिलाफ सूबा सरकारां बिना गल तो खड़े हो जांदियां? बिल्कुल बिल्कुल। चलो गुरमीत मांगट, तुसीं बिना गल तो कही जांदे हो संघी ढांचे नूं खतरा है, बीजेपी सरकार केंद्र सरकार क्यों खतरा है? उह कहिंदे सारियां सरकारां इदां कम करदियां। जो तुहाडी सरकार सी यूपीए तुहाडी रही आ उदों तुसीं वी खतरा सीगे। केपी जी मैं बड़े छोटे उदाहरण दे नाल शुरू करना चाहुंदा जे तुहाडी इजाजत होवे। जी जी बोलो बोलो। जिहड़ा खतरा है ਤੁਸੀਂ ਗਰੇਵਾਲ ਸਾਹਿਬ ਨੂੰ ਇਹ ਪੁੱਛੋ ਜਿਹੜਾ ਇਹਨਾਂ ਨੇ ਸਿਲੇਬਸ ਹਟਾਇਆ ਆ ਉਹਦੇ ਵਿੱਚ ਇਹਨਾਂ ਸਕੂਲਾਂ ਦੇ ਵਿੱਚੋਂ ਹੀ ਬੱਚਿਆਂ ਦੀ ਸੋਚ ਹੀ ਕਰਦੇ ਵੀ ਤੁਸੀਂ ਫੈਡਰਲਿਜ਼ਮ ਬਾਰੇ ਨਹੀਂ ਬੋਲਣਾ, ਤੁਸੀਂ ਡੀਮੋਨੇਟਾਈਜੇਸ਼ਨ ਬਾਰੇ ਗੱਲ ਨਹੀਂ ਕਰਨੀ। ਜਿਹੜੇ ਜਿੱਥੇ ਜਿੱਥੇ ਸਰਕਾਰ ਫੇਲ ਹੋਈ ਹੈ ਉਹ ਸਾਰਾ ਕੁਛ ਹਟਾ ਰਹੇ। ਦੂਜੀ ਰਹੀ ਗੱਲ, ਇਹ ਗੱਲ ਕਰ ਰਹੇ ਹੈ ਵੀ MSP ਦੀ ਵੀ ਅਸੀਂ ਨਹੀਂ ਹਟਾ ਰਹੇ। ਮੈਂ ਤਾਂ ਖੁਦ ਅਧਾਰਿਤ ਕਰਨਾ ਹੈ। ਕੱਲ ਮੈਂ ਪਿਊਸ਼ ਗੋਇਲ ਜੀ ਦਾ ਬਿਆਨ ਸੁਣ ਰਿਹਾ ਸੀਗਾ ਜੀ। ਪਿਊਸ਼ ਗੋਇਲ ਨੇ ਕਿਹਾ ਜੀ ਅਸੀਂ ਜਿਹੜੀ ਇਹ ਅਫਵਾਹ ਆ ਵੀ ਰੇਲਵੇ ਚ ਨਿੱਜੀਕਰਨ ਹੋਣ ਜਾ ਰਿਹਾ, 109 ਖਰੇ 119 ਇਹ ਨਵੇਂ ਟਰੈਕ ਤੇ ਉਹ ਪ੍ਰਾਈਵੇਟ ਉਹਦੇ ਨਾਲ ਲਿਆ ਰਹੇ ਆ ਤੇ ਉਹ ਨਿੱਜੀਕਰਨ ਨੀ ਹੋ ਰਿਹਾ ਤੇ ਕੀ ਹੋਣ ਜਾ ਰਿਹਾ? ਇਹ ਬੀਜੇਪੀ ਦੀ ਫਿਤਰਤ ਹੈ, ਕਹਿਣਾ ਹੋਰ ਕਰਨਾ ਹੋਰ। ਇਹ ਦੇਸ਼ ਨੂੰ ਗੁੰਮਰਾਹ ਕਰੀ ਜਾ ਰਹੇ ਜਿਵੇਂ ਚੀਨ ਵਾਲੇ ਮੁੱਦੇ ਤੇ ਆ। ਬੇਸਿਕਲੀ ਇਹ ਜਿਹੜਾ ਸਾਡਾ ਸੰਵਿਧਾਨ ਹੈ ਨਾ ਜੀ, ਕੰਸਟੀਟਿਊਸ਼ਨ, ਇਹ ਕੰਸਟੀਟਿਊਸ਼ਨ ਲਈ ਖਤਰਾ ਬਣ ਗਏ ਆ। ਇਹ ਜਿੱਥੇ ਜਿੱਥੇ ਇਹਨਾਂ ਦੀ ਵਿਫਲਤਾ ਰਹੀ ਹੈ ਅੱਜ ਤੱਕ, ਆਜ਼ਾਦੀ ਤੋਂ ਪਹਿਲਾਂ ਇਹਨਾਂ ਦੀ ਜ਼ੀਰੋ ਕੰਟਰੀਬਿਊਸ਼ਨ ਸੀਗੀ ਇੰਡੀਪੈਂਡੈਂਸ ਮੂਵਮੈਂਟ 'ਚ, ਇਹ ਇਵੈਂਚੁਅਲੀ ਉਹ ਸਾਰਾ ਹੀ ਹਿਸਟਰੀ 'ਚੋਂ ਵੀ ਡਿਲੀਟ ਕਰ ਰਹੇ ਆ। ਸੋ ਬੇਸਿਕਲੀ ਇਹ ਗੁੰਮਰਾਹ ਕਰਨ ਲਈ, ਬਿਲਕੁਲ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦਿੱਤਾ ਹੈ, ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦਿੱਤਾ ਹੈ। ਸੰਗੀਤ ਢਾਂਚੇ ਨਾਲ ਕੀ ਮਤਲਬ? ਮਿਸਯੂਜ਼ ਕਰ ਰਹੇ ਆ। ਠੀਕ ਹੈ ਗੁਰਮੀਤ ਮਾਂਗਰ, ਠੀਕ ਹੈ। ਡਾਕਟਰ ਮੁਹੰਮਦ ਖਾਲਿਦ, ਡਾਕਟਰ ਮੁਹੰਮਦ ਖਾਲਿਦ, ਮੈਂ ਜਿੰਨੇ ਵੀ ਤੁਹਾਡੇ ਲੇਖ ਵੀ ਪੜ੍ਹੇ ਹੈਗੇ ਆ, ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਨਾ ਹੋਵੋ, ਮੈਂ ਉਹਨਾਂ ਵਿੱਚ ਇਹ ਦੇਖ ਰਿਹਾ ਕਿ ਤੁਸੀਂ 2014 ਤੋਂ ਬਾਅਦ ਦਾ ਵਿਸ਼ਲੇਸ਼ਣ ਕਰਦੇ ਨਜ਼ਰ ਆਉਂਦੇ ਹੋ, ਉਸ ਤੋਂ ਪਹਿਲਾਂ ਕੋਈ ਖਤਰਾ ਨਹੀਂ ਸੀ ਸੰਘੀ ਢਾਂਚੇ ਨੂੰ? ਖਾਲਿਦ ਸਾਹਿਬ ਦੇਖੋ, ਇੱਦਾਂ ਹੈਗਾ ਕੇਪੀ ਜੀ, ਜਿੱਥੇ ਤੱਕ ਸਾਡੇ ਸੰਵਿਧਾਨ ਦਾ ਸਵਾਲ ਹੈ ਨਾ, ਸੰਵਿਧਾਨ ਦੇ ਵਿੱਚ ਫੈਡਰਲਿਜ਼ਮ ਦਾ ਲਫ਼ਜ਼ ਹੀ ਕਿਤੇ ਨਹੀਂ। ਆਰਟੀਕਲ 1 ਕਹਿੰਦਾ ਹੈ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਠੀਕ ਹੈ, ਨੰਬਰ 1। ਦੂਸਰੀ ਚੀਜ਼ ਇਹ ਹੈਗੀ ਹੈ ਕਿ ਜਿਸ ਵੇਲੇ ਆਪਾਂ ਸੈਂਟਰ ਤੇ ਸਟੇਟ ਦੇ ਰਿਲੇਸ਼ਨਸ ਨੂੰ ਦੇਖੀਏ ਤਾਂ ਬਹੁਤ ਜ਼ਿਆਦਾ ਟਿਲਟਿੰਗ ਜਿਹੜੀ ਹੈਗੀ ਹੈ ਸੈਂਟਰ ਵੱਲ ਹੈ। ਜਿੰਨੀਆਂ ਵੀ ਨੈਸ਼ਨਲ ਪੋਲੀਟੀਕਲ ਪਾਰਟੀਜ਼ ਹੈ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਉਹ ਹਮੇਸ਼ਾ ਹੀ ਕੇਂਦਰ ਨੂੰ ਮਜ਼ਬੂਤ ਰੱਖਣ ਦੇ ਮੁਦਈ ਰਹੇ ਹੈ, ਦਾਅਵੇਦਾਰ ਰਹੇ ਹੈ, ਔਰ ਉਹਨਾਂ ਨੇ ਰੱਖੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀਗੀ ਚਾਹੇ ਅੱਜ ਬੀਜੇਪੀ ਦੀ ਸਰਕਾਰ। ਦੇਖੋ ਤੁਸੀਂ ਇਹ ਦੇਖੋ ਵੀ ਕੇਂਦਰ ਕੋਲ 7th ਸ਼ੈਡਿਊਲ ਦੇ ਵਿੱਚੋਂ ਵੀ ਕੇਂਦਰ ਬਹੁਤ ਜ਼ਿਆਦਾ ਵਿਸ਼ੇ ਜਿਹੜੇ ਆਪਣੇ ਕੋਲ ਲੈ ਗਿਆ ਜਿੱਥੇ ਡਿਵੀਜ਼ਨ ਆਫ ਪਾਵਰ ਸੀ। ਉਸ ਤੇ ਬਾਅਦ ਤੁਸੀਂ ਆਪ ਕਿਹਾ ਕਿ ਜਿੰਨੀਆਂ ਵੀ ਸੈਂਟਰਲ ਸਰਵਿਸਿਸ ਹੈ ਉਹਨਾਂ ਦੇ ਅੰਡਰ ਹੈ, ਕੈਗ ਉਹਨਾਂ ਦੇ ਅੰਡਰ ਹੈ, ਚਾਹੇ ਇਲੈਕਸ਼ਨ ਕਮਿਸ਼ਨ ਹੈ ਚਾਹੇ ਜੋ ਕੁਛ ਵੀ ਹੈ, ਸਾਰਾ ਕੁਛ ਸੈਂਟਰ ਗਵਰਨਮੈਂਟ ਕੋਲ ਹੈ। ਸਟੇਟ ਫਿਰ ਗਵਰਨਰ ਹੋਏਗਾ, ਫਿਰ ਇਨਕੁਆਇਰੀਆਂ ਬਿਠਾਉਣੀਆਂ ਸਾਰੀਆਂ ਸਟੇਟ ਦੇ ਅਗੇਂਸਟ, ਉਹ ਸਾਰਾ ਕੁਛ ਹੋ ਰਿਹਾ। ਇਹ ਗੱਲ ਨੀ ਮੈਂ ਕਹਿ ਰਿਹਾ ਕਿ ਸਿਰਫ ਮੈਪ ਤੱਕ ਕੇਂਦਰ ਕੋਲੇ ਕਿਹੜੇ ਅਧਿਕਾਰ ਹੈ, ਐਪ ਦੀ ਕੋਈ ਗੱਲ ਨਹੀਂ ਕਰਦਾ ਗਾ, ਮੈਂ ਐਪ ਦੀ ਵੀ ਗੱਲ ਕਰੂੰਗਾ, ਮੈਪ ਦੀ ਵੀ ਗੱਲ ਕਰੂੰਗਾ। ਬ੍ਰੇਕ ਤੋਂ ਵਾਪਸ ਆ ਗਿਆ। ਬੜਾ ਸਵਾਲ ਇਹ ਪੁੱਛ ਰਹੇ ਇਸ ਡਿਬੇਟ ਵਿੱਚ, ਸੂਬਾ ਸਰਕਾਰ ਦੀਆਂ ਕਿਹੜੀਆਂ ਤਾਕਤਾਂ ਨੂੰ ਕੇਂਦਰੀ ਨੀਤੀਆਂ ਨੇ ਖਤਮ ਕੀਤਾ? ਖਾਲੀ ਸਾਹਿਬ ਤੁਸੀਂ ਆਪਣੀ ਗੱਲ ਵੀ ਪੂਰੀ ਕਰ ਲਓ ਸਰ, ਅਤੇ ਮੇਰਾ ਇੱਕ ਸਵਾਲ ਵੀ ਨਾਲ ਲੈ ਲਓ। ਮੈਂ ਸਵਾਲ ਛੱਡ ਕੇ ਗਿਆ ਸੀ ਮੈਪ ਅਤੇ ਐਪ ਵਾਲਾ, ਸਰ ਜੇ ਤੁਸੀਂ ਉਹਨੂੰ ਸੰਖੇਪ ਵਿੱਚ ਦੱਸ ਸਕੋ ਮੈਪ ਅਤੇ ਐਪ ਨੂੰ ਖਤਰਾ ਕਿਹੜਾ ਹੈਗਾ ਹੁਣ ਦੀ ਮੌਜੂਦਾ ਸਰਕਾਰ? ਦੇਖੋ ਦੋ ਚੀਜ਼ਾਂ ਹੈਗੀਆਂ ਜਿੱਥੇ ਤੱਕ ਤਾਂ ਮੈਪ ਦਾ ਸਵਾਲ ਹੈ। ਸੈਂਟਰ ਗੌਰਮੈਂਟ ਕੋਲ ਪਾਵਰ ਹੈ ਕਿ ਉਹ ਸਟੇਟ ਦਾ ਮੈਪ ਚੇਂਜ ਕਰ ਸਕੇ, ਸੈਂਟਰ ਕੋਲ ਗਵਰਨਮੈਂਟ ਕੋਲ ਪਾਵਰ ਹੈ ਕਿ ਸਟੇਟ ਦਾ ਨਾਂ ਚੇਂਜ ਕਰ ਸਕੇ। ਇਹਦੇ ਨਾਲ ਉਹ ਵੱਡਾ ਸੰਘੀ ਢਾਂਚੇ ਨੂੰ ਖਤਰਾ ਕੀ ਹੋ ਸਕਦਾ? ਨੰਬਰ 1 ਇਹਦਾ ਹੋ ਗਿਆ ਮੈਪ ਦੀ ਗੱਲ।
दूसरे जिथे तक ऐप की गल है, पिछले 2014 के बाद सेंटर गवर्नमेंट ने जिन्या भी एप्स बनाई, चाहे वह भीम ऐप है चाहे होर जिन्या भी एप्स है, वो सारा ऐप के डेटा आप फीड करते हैं, वो सारा डेटा कि कंट्रोल दे विच है, सेंटर गवर्नमेंट के कंट्रोल दे। स्टेट जिहड़ी हैगियां स्टेट नूं विचों बिल्कुल ही कढ दित्ता, इत्थे तक के जिहड़ी स्वच्छता ऐप हैगी है उत्थे तुसीं म्युनिसिपल कमेटी दे जिहड़े कर्मचारी है सेंटर गवर्नमेंट नाल लिंक करते, इहदा मतलब स्टेट विचों बिल्कुल निकल गया। उहदा मतलब इह हैगा कि तुसीं सेंटर गवर्नमेंट है बचाले ना म्युनिसिपैलिटी है ना स्टेट गवर्नमेंट है ना म्युनिसिपल कारपोरेशन है ना पंचायत है ते व्यक्ति है, तां फिर इहदा मतलब टोटल तुसीं यूनिटरी गवर्नमेंट करती। फैडरल स्ट्रक्चर नूं बहुत वड्डा इस करके धक्का लग रहा है इस वेले जिहड़ा ऐप दी तुसीं गल कीती है, जिन्नियां भी ऐप्स है उहनां दा डाटा और उह सारा जिहड़ा है डिसेंट्रलाइज होना चाहिए, स्टेटां कोल होना चाहिए, क्योंकि स्टेट दे नागरिक है बड़े दुविधा विच है, ये कहिंदे आरोग्या सेतु ऐप डाउनलोड करो, पंजाब वाले कहिंदे कोवा ऐप डाउनलोड करो, वह करन ते कीड़ी करन उन्हां नूं समझ नहीं आ रहा करनी कीड़ी है। देखो इदां हैगा जिहड़ी कोवा ऐप है या जिहड़ी आरोग्य सेतु ऐप है दोनों दे विच तुसीं देखो भी आरोग्य सेतु ऐप जिहड़े हर जगह ते इनक्लूड करते हैं, हर जगह लाती है, सूबा सरकार डाटा कलेक्ट नहीं कर रही। लेकिन देखो इदा हैगा भी मैं उही तां कहना डिसेंट्रलाइजेशन होनी चाहिए है, अगर सूबा सरकार अपने रहिंदे होए जिहड़े नागरिक है उन्हां दी ओह करदी है ऐप तां उस स्टेट गवर्नमेंट कोल रहेगा। और लेकिन जिन्ने भी आरोग्य सेतु ऐप दे उपर इन्ना ज्यादा डिस्कशन हुई है कि वो जिहड़ा डेटा मैं फीड कर रहा हूँ डेटे की कोई सिक्योरिटी है, मेरा डेटा कितने इस्तेमाल हो रहा है किमें इस्तेमाल हो रहा है ये बारे मैं कोई गरंटी नहीं है, ना ही स्टेट गवर्नमेंट इस चीज की गरंटी दे रही है। मेरा परसनल डेटा जिहड़ा हैगा जिहड़ा कि तुसी ऐप दे थ्रू लैंदे हो उहदी सिक्योरिटी की है वो स्टेट गवर्नमेंट नूं सेंटर गवर्नमेंट नूं अश्योर करना चाहिए नागरिकां। सर स्टेट गवर्नमेंट विरोध कर सकती है सेंटर दी ऐप दी? मैं कहा जी स्टेट गवर्नमेंट ये दसो तुसी जिहड़ियां ऐप्स हैगियां किस संविधान दे किस धारा दे अंदर तुसी ऐड कर रहे हो लगा रहे हो, अगर स्टेट गवर्नमेंट वो ऐप्स जिहड़ियां हैगियां वो नहीं लगाउंदी और स्टेट गवर्नमेंट से इस बारे बोलदियां ने तां स्टेट गवर्नमेंट अपने राइट्स दा इस्तेमाल कर रही है, लेकिन हो की रहा है स्टेट गवर्नमेंटां जिहड़ियां हैगियां चुप करियां बैठियां, उन्हां विच जिहड़ियां रीजनल पोलीटिकल पार्टीज है होर भी चुप करियां बैठियां, जिन्हां पोलीटिकल पार्टी ने संघी ढांचे नूं मजबूत करना सीगा उन्हें मजबूती देनी सीगी वो चुप कर गए हैं, जिहदा मतलब है तुसी एक ओपन फील्ड करता कि तुसी किन्ना मर्जी यूनिटरी गवर्नमेंट कर लो किन्ना मर्जी पावर नूं सेंट्रलाइज कर लो। ठीक है अग्रवाल साहब, मोहम्मद खाली मैं आ रहा गुरमित मंगड़, मोहम्मद खाली ने एक सवाल पूछा किहड़े संविधान की किहड़ी धारा दे तहत तुसी ऐप वाला सारा कुछ शुरू किया, कोई जवाब है तुहाडे कोल? इहदे च मैं दसदा इहदे च पहलां तो मैं केपी जी इलेक्शन कमीशन दे बारे च तुसी गल रखी सी पहला, मैं इलेक्शन कमीशन दा आ जाना, इलेक्शन कमीशन ते आ जाओ आप ऐप ते आ जाइए ना, ऐप तो इलेक्शन कमीशन ते चल जावांगे आपां, मैनूं पहलां इह क्लैरिटी कर दिआं ते ज़्यादा अच्छा लगेगा। बोलो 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 इलेक्शन कमीशन दे बारे च कहा इन्हां ने, तां इलेक्शन कमीशन च की आ कि जिहड़े लोक सभा ते विधानसभा दे इलेक्शन हुंदे आ उह सेंट्रल इलेक्शन कमीशन करवाउंदा, जिहड़े स्टेट इलेक्शन कमीशन ने उह पंचायतां और म्युनिसिपैलिटीज़ दे कारपोरेशन दे चुनाव करवाउंदा। इन्हां दा इन्हां स्टेट्स दा इररिस्पोंसिबल बिहेवियर आ कि वह इलैक्शन जिहड़े स्टेट गवर्नमेंट कंडक्ट कराउंदियां ने उन्हां दे कोई मायने नहीं रह जांदे, पूरे देश दे अंदर एक स्टेट लई नहीं मैं कह रहा वो बाकी सारियां स्टेटां च देखी दे, कई बार तां इह कई दा किहदे नाल तो नॉमीनेट कर देन और लोकतंत्र दे मायने ही नहीं रह जांदे, गल ही खत्म हो जांदी है। इस करके इलैक्शन कमीशन जिहड़ा अगर रिस्पोंसिबल बिहेवियर करवाउणा हैगा तो ठीक तरह इलैक्शन होण उहदे लई इह सेंटर दे कोल हैगा उही ज़्यादा ठीक आ, क्योंकि मैं तां एग्जाम्पल दे कह सकदा तुसीं पंजाब च मेरे नाल ज़्यादा तुसीं सीनियर पत्रकार हो तुसीं सारा कुछ देखते हो तुहाडे कोल ज़्यादा हैगा, इस करके ये जिहड़ा असीं हर चीज़ कह दिंदे आ कि संघी ढांचे नूं खतरा, संघी ढांचे नूं ये तां लोकतंत्र नूं ही खतरा हो जाएगा जे स्टेटां नूं इहदियां पावर्स देतियां, तो जिस तरह वो कर रहे ने जिन्नियां पावर उहनां कोल हैगियां ने। अच्छा दूसरा इन्हां ने हुण खालिद साहब ने खालिद साहब ने ऐप की गल की है, ऐप की गल कोई ये तो है नहीं गा कि कोई बाहर के देश नूं असीं देता
तो अपने कंट्री दे विच ही है, तो जे डाटा उन्होंने कोई चाहिए भी है तो वह सेंटर नूं अप्रोच कर सकते हैं स्टेट गवर्नमेंट, तो उहदे च कोई किसी नूं रुकावट नहीं है। और ये तो बिना ही गलबात तो असीं एक मुद्दा खड़ा कर लैंदे हां। और संघी ढांचे नूं मैं फिर कहना कि कोई खतरा नहीं है। अज इस तरह रेलवे की पहला कांग्रेस खतरा है, संघी ढांचे नूं कांग्रेस खतरा है, यूपीए संघी ढांचे नूं खतरा है। ਇਹ ਤਾਂ ਕੋਈ ਵੀ ਕੇਂਦਰ ਚ ਸਰਕਾਰ ਬਣਾ ਲਓ ਉਹਦੇ ਲਈ ਇਹ ਸਵਾਲ ਰੀਜਨਲ ਪਾਰਟੀਆਂ ਉਠਾਉਂਦੀਆਂ ਨੇ। ਨਹੀਂ ਉਹ ਠੀਕ ਹੈ, ਮੈਂ ਕਰੇ ਵਸਾ ਤੁਹਾਡੀ ਰਾਏ ਜਾਨਣਾ ਚਾਹੁੰਦਾ। ਨਹੀਂ ਮੈਂ ਬੀਜੇਪੀ ਦੀ ਰਾਏ ਜਾਨਣਾ ਚਾਹੁੰਦਾ। ਕੇਂਦਰ ਸਰਕਾਰ ਦੇ ਵਿੱਚ ਜਦੋਂ ਕਾਂਗਰਸ ਰਹਿੰਦੀ ਹੈ, ਯੂਪੀ ਰਹਿੰਦੀ ਹੈ, ਉਹ ਖਤਰਾ ਸੰਗਠਨ ਚਲੀ ਆ ਰਿਹਾ ਗਵਰਨਮੈਂਟ ਮੰਗ। ਨਹੀਂ ਨਹੀਂ ਨਹੀਂ, ਮੈਂ ਨਹੀਂ ਖਤਰਾ ਇਹਨਾਂ ਨੂੰ। ਜਦੋਂ ਅਸੀਂ ਇਹਨਾਂ ਮੁੱਦਿਆਂ ਤੇ ਗੱਲ ਕਰੀਏ ਨਾ, ਅਸੀਂ ਉਹ ਪੋਲੀਟੀਕਲ ਪਾਰਟੀਆਂ ਚ ਵੰਡ ਕੇ ਨਾ ਦੇਖੀਏ। ਠੀਕ ਠੀਕ ਹੈ। ਹਾਂ ਗਵਰਨਮੈਂਟ ਮੰਗ ਆ ਰਿਹਾ, ਖਾਲੀ ਸਭ ਆ ਰਿਹਾ। ਕੇਪੀ ਜੀ ਗਰੇਵਾਲ ਸਾਹਿਬ ਨੇ ਆਖਿਆ ਵੀ ਡੇਟਾ ਸੇਫ ਹੈ, पार्लीमेंट काम करते बंदे जिहड़े डायग्नोज जिन्हां दे शक सीगा जां साडे साउथ ब्लॉक दे विच बंदे सी उहनां दे नां एड्रेस पब्लिक डोमेन च पाते। सवाल कर लिया, ठीक है, सवाल वाजिब है। मांगड़ साहब एक मिनट सर, मैं सवाल ही अगे बता रहा। मांगड़ साहब पूरा मौका मिलूगा तुहानू। तुसीं जिहड़ी ऐप बनाई सी संविधान की कि धारा तहत बनाई है? भरोसा दे सकते हो? मेरा सवाल बड़ा सिंपल है, ई पास सारे नु पता सर, वो ऐप तो बंद है, मैं भी बनवा रहा हूं तो। हां जी, मेरा डाटा सिक्योर है बहुत जरूरी है। खाली साहब इन्होंने एक्सेप्ट कर लिया डाटा सिक्योरिटी बारे, असीं कुछ नहीं कह सकते। गरेवाल साहब कहते हैं जी, बोलो केपी जी, ਜਿਹੜਾ ਡਾਟਾ ਮੈਂ ਫੀਡ ਕਰ ਰਿਹਾ ਐਪਸ ਦੇ ਵਿੱਚ, ਜਿਹੜਾ ਡਾਟਾ ਉਹਦੀ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹਦੀ ਸ਼ਿਓਰਿਟੀ ਹਰ ਵਿਅਕਤੀ ਨੂੰ ਹੋਣੀ ਚਾਹੀਦੀ ਹੈ, ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ। ਲੇਕਿਨ ਉਹ ਟਰਾਂਸਪੇਰੈਂਸੀ ਨਹੀਂ ਹੈ, ਉਹ ਚਾਹੇ ਸਟੇਟ ਦੀਆਂ ਐਪਸ ਹੈ ਜਾਂ ਸੈਂਟਰ ਦੀਆਂ ਐਪਸ ਹੈ। ਇਹ ਗਰੇਵਾਲ ਸਾਹਿਬ ਕਹਿ ਰਹੇ ਹੈ ਕਿ ਡਾਟਾ ਕੋਈ ਬਾਹਰਲੇ ਕੰਟਰੀ ਨਹੀਂ ਜਾ ਰਿਹਾ, ਬਾਹਰਲੇ ਕੰਟਰੀਆਂ 'ਚ ਜਾ ਰਿਹਾ ਡਾਟਾ। ਪ੍ਰੋਬਲਮ ਸਭ ਤੋਂ ਵੱਡੀ ਹੈਗੀ ਹੈ ਕਿ ਜਿਹੜੀਆਂ ਐਪਸ ਇੰਟਰਨੈਸ਼ਨਲ ਹੈਗੀਆਂ, ਜਿਹੜੀਆਂ ਚਾਈਨੀਜ਼ ਐਪ ਤੁਸੀਂ ਕਹਿੰਦੇ ਹੋ ਬੰਦ ਕੀਤੇ, ਅਜੇ ਬੰਦ ਨਹੀਂ ਹੋਈਆਂ, ਉਹਨਾਂ ਦੇ ਥਰੂ ਵੀ ਡਾਟਾ ਜਾ ਰਿਹਾ। ਅਦਰਵਾਈਜ਼ ਸੈਂਟਰ ਗਵਰਨਮੈਂਟ ਕਿਉਂ ਬੰਦ ਕਰਦੀ, ਔਰ ਇੰਨਾ ਚਿਰ ਤੋਂ ਚੱਲ ਰਹੀਆਂ ਸੀਗੀਆਂ ਕਿਉਂ ਨੀ ਬੰਦ ਕੀਤੀਆਂ, ਅੱਜ ਹੀ ਕਿਉਂ ਬੰਦ ਕੀਤੀਆਂ? ਕਿਉਂਕਿ ਡਾਟਾ ਦੀ ਸਿਕਿਉਰਿਟੀ ਦਾ ਖਤਰਾ ਹੈ ਕਿਤੇ ਨਾ ਕਿਤੇ, ਔਰ ਉਹਦੇ ਨਾਲ ਨੇਸ਼ਨ ਦੀ ਸਿਕਿਉਰਿਟੀ ਜੁੜੀ ਹੋਈ ਹੈ, ਇੰਡੀਵਿਜੁਅਲ ਦੀ ਸਿਕਿਉਰਿਟੀ ਜੁੜੀ ਹੋਈ ਹੈ। ਇਸ ਕਰਕੇ ਇਹ ਕਹਿਣਾ राशन ਦੇ ਮਾਮਲੇ ਵਿੱਚ ਵੀ ਸਰਕਾਰਾਂ ਤੇ ਸਵਾਲ ਉੱਠਦੇ ਆ, ਤੇ ਹੁਣ ਸੂਬਾ ਸਰਕਾਰਾਂ ਤੋਂ ਸਵਾਲ ਚੁੱਕੇ ਜਾ ਰਹੇ ਆ ਕਿ ਰਾਸ਼ਨ ਵੰਡ ਘੁਟਾਲੇ ਹੋਏ ਆ। ਪਰ ਸਵਾਲ ਇਹ ਹੈਗਾ ਸੰਘੀ ਢਾਂਚੇ ਨੂੰ ਕਿਹੜੇ ਖਤਰੇ ਦਾ ਚਰਚਾ ਵਾਰ ਵਾਰ ਛੇੜੀ ਜਾਂਦੀ ਆ, ਉਹ ਚਰਚਾ ਦੇ ਵਿਚਾਲੇ ਅਸਲ ਵਿੱਚ ਮੁੱਦੇ ਕੀ ਹੈ ਕਿ ਆ ਕੇਂਦਰ ਸਰਕਾਰਾਂ ਜਿਸ ਤਰੀਕੇ ਨਾਲ ਕੰਮ ਕਰਦੀਆਂ ਹੈਗੀਆਂ ਉਹ ਕਿਸੇ ਵੀ ਪਾਰਟੀ ਦੀਆਂ ਹੋਣ, ਉਹ ਸੂਬਿਆਂ ਨੂੰ ਉਹਨੇ ਅਧਿਕਾਰ ਦੇ ਕੇ ਰਾਜੀ ਨਹੀਂ। ਚਾਹੇ ਸੂਬਾ ਸਰਕਾਰਾਂ ਵੀ ਪੰਚਾਇਤੀ ਰਾਜ ਦੇ ਅਧੀਨ ਗ੍ਰਾਮ ਸਭਾ ਕਰਵਾ ਕੇ ਰਾਜੀ ਨਹੀਂ ਹੈ ਕਿ ਬਹੁਤ ਸਾਰੇ ਸਵਾਲ ਆ ਦੋਨਾਂ ਸਰਕਾਰਾਂ 'ਤੇ ਹੈਗੇ ਆ। ਪਰ ਵੱਡਾ ਸਵਾਲ ਇਹ ਹੈਗਾ ਕਿ ਸੂਬਿਆਂ ਨੂੰ ਕਿੰਨੇ ਭਰੋਸੇ ਵਿੱਚ ਰੱਖ ਕੇ ਕੇਂਦਰੀ ਫੈਸਲੇ ਕੀਤੇ ਜਾਂਦੇ ਆ। ਸਵਾਲ GST ਡੀਮੋਨਟਾਈਜੇਸ਼ਨ ਦਾ ਵੀ ਹੋਵੇਗਾ। ਬ੍ਰੇਕ ਤੋਂ ਵਾਪਸ ਆ ਰਹੇ ਇਹ ਵੱਡਾ ਸਵਾਲ ਇਹ ਸੀ, ਇਹ ਪੁੱਛ ਰਹੇ ਸੂਬਾ ਸਰਕਾਰਾਂ ਦੀਆਂ ਕਿਹੜੀਆਂ ਤਾਕਤਾਂ ਨੂੰ ਕੇਂਦਰੀ ਨੀਤੀਆਂ ਨੇ ਖਤਮ ਕੀਤਾ। ਗਰੇਵਾਲ ਸਾਹਿਬ, ਜਦੋਂ ਨੋਟਬੰਦੀ ਦਾ ਫੈਸਲਾ ਹੋਇਆ ਸੀਗਾ, ਮੈਨੂੰ ਤਰੀਕ ਯਾਦ ਹੈ, 8 ਨਵੰਬਰ ਸੀ, 8 ਵਜੇ ਰਾਤ ਨੂੰ ਕਿਸੇ ਨੂੰ ਪੁੱਛਿਆ ਸੀ ਸੂਬਾ ਸਰਕਾਰ ਨਾਲ ਸਲਾਹ ਹੋਈ ਸੀ? ਨਹੀਂ, ਉਹ ਤਾਂ ਜੇ ਕਿਸੇ ਨਾਲ ਸਲਾਹ ਕਰਦੇ ਤਾਂ ਲੋਕ ਆਪਣੇ ਆਪਣੇ ਨੋਟ ਸਾਂਭ ਲੈਂਦੇ, ਤੇ ਉਹ ਪੁੱਛਣ ਵਾਲੀਆਂ ਕੁਛ ਚੀਜ਼ਾਂ ਪੁੱਛਣ ਵਾਲੀਆਂ ਚੀਜ਼ਾਂ ਨਹੀਂ। ਚਲੋ ਅਸੀਂ ਕਹਿੰਦੇ ਨਹੀਂ ਸਾਂਭਲੇ, ਤੁਸੀਂ ਕਹਿੰਦੇ ਸਾਂਭਲੇ, ਉਹ ਅਲੱਗ ਅਲੱਗ ਗੱਲ ਆ।
अगर कोई फैसला जेड़ा के पूरे कंट्री लागू होंदा है वो फैसला स्टेट्स नू पुछ के होना चाहिए या नहीं होना चाहिए संघी ढांचे के मुताबिक होना चाहिए। एक पासे दा तुसी कोऑपरेटिव फेडरलिज्म दी गल करदे हो अगर कोऑपरेटिव फेडरलिज्म है तो ओदे विच कोऑपरेशन किथे रहेगी जां तुसी आप ही चार घंटे दे नोटिस दे कह दे हो नोट बंद चार घंटे दे नोटिस दे कह दे हो कि तुसी जी आ जिहड़ा हैगा लॉकडाउन लोगों नू संभलन दा मौका नहीं स्टेट नू संभलन दा मौका नहीं स्टेट तो बेचारियां म्युनिसिपैलिटियां बन गईआं तुहाडे संघी ढांचे नू खोरा लाउंदे लाउंदे लॉकडाउन मजदूरां दा की हाल होया सी मैं प्रवासी शब्द नहीं वरता उन्हां लई उस सब दे विचाले जिहड़े तुसीं जोन बनाए सी उन्हां ते वी सवाल उठे आपदी मर्जी नाल ग्रीन जोन ऑरेंज जोन रेड जोन तय करते जिहड़ी नोटबंदी हुई उहदे नाल कश्मीर के अंदर पत्थरबाजी बिल्कुल ही मिनीमाइज हो गई जिहड़ी साडी सेना ते हुंदी सी और दूसरा जिहड़ा टेररिज्म आ उहदा लक टुट्टिया जिहड़ा उहनां कोल मंगर साहब आ रहे 1 मिंट रोजर उहनां कोल मैं अपने टाइम तुसीं गल करना मंगर साहब जिहड़ा उस टाइम ते होर गतिविधियां ऐसियां चल रहीयां सी उहनां च वी रुकावट आई जिहदे च पैसे इस्तेमाल नोटबंदी नाल जुड़े होया हांजी तुसीं नोटबंदी नूं सेलिब्रेट करदे हो देखो कि असी तां बाद च करदे सी पंजाब सरकार पहला कर दिंदी सी जे संघी ढांचे नूं खतरा होवे ते इह फेडरलिज्म खतरा होवे तां इहदे च इह दसो कि किस तरह कैप्टन अमरिंदर सिंह नूं करन दिंदे बिना पुछे करदे सी और कोई सलाह मशवरा नहीं करते सी उन्होंने किसी ने कुछ नहीं किया कि भी तुसी क्यों नहीं किया जो चीज़ देश दे हित चा कोई भी उसनों करदा कोई भी उस स्टैप लैंदा और संविधान दे दायरे च लैंदा तो मैं समझदा वो कोई ऐसी गल नहीं है और पूरी दुनिया ने प्रशंसा की साडे प्रधानमंत्री दी और भारत सरकार दी कि समय ते इन्हां ने फैसला ले लिया नहीं तो अज करोना ने बहुत बुरी तरह साडे कंट्री दे अंदर हुण तक फैलिया होना सी। हाँ जी मिस्टर मांगट जी मैं पहली गल इन्होंने किया जीएसटी जीएसटी का स्टेटा ने कोऑपरेट किया जीएसटी दे विच वापस पैसा किदा आ रहा वो सवाल तुसी भी पूछ चुके हो। दूजी गल इन्होंने गल की डीमोनेटाइजेशन की मैं इन्होंने यह पूछना चाहना हाँ भी किन्ने हूँ जब तक तुसी 370 नहीं हटाई सी उदों तक पत्थरबाजी हुंदी सी उत्थे 99% ऑन रिकॉर्ड ताडी ऑफिशियल स्टेटमेंट है भी पैसा वापस आ गया काला ब्लैक मनी किथे गया। दूजी गल कि ये सच्ची गल है कि नहीं कि तुसी जेड़ा हुणी 12वीं दे सिलेबस चो डीमोनेटाइजेशन हटाई दिता है भी इहदे बारे पढ़ाउणा ही नहीं बच्चियां नूं फिर तुसी 11वीं दे सिलेबस दे विचो जीएसटी हटाता भी बच्चियां नूं जीएसटी बारे कुछ नहीं पढ़ाउणा। तुसी गल करदे हो लॉकडाउन दी लॉकडाउन भी ताडा फेलियर सीगा इनू तुसी ज्यादा इफेक्टिवली कर सकते सीगे। गरेवाल साहब गल कर रहे हैं भी साडे केसेस बहुत वध रहे सी केपी जी एक सिंपल जिहा लॉजिक है जदों 500 केसेस सीगे उदों तुसी देश बंद करता अज 5 लाख दे करीब होण नूं है तुसी कहिंदे हो भी इहनां नूं रीओपन कर दिओ सारा कुछ इह इदां नहीं हुंदा गरेवाल साहब अज असीं तीजे नंबर ते आ गए हैं इन स्पाइट ऑफ ऑल दैट महाराष्ट्र दिल्ली के मुकाबले मैं एग्री करदा मांगट साहब पर जिहड़ी साडी इकोनॉमिक स्थिति है वह सब दे विचाले लॉकडाउन वाली स्थिति असीं हुण पैदा कर सकते हैं मांगट साहब थोड़ा प्रैक्टिकल भी आपां गल करिए ना। मैं एक छोटा जिहा उदाहरण दूंगा राहुल गांधी जी ने इस लॉकडाउन ते जदों एक केस आया सीगा उदों ये इशू उठाया सीगा भी पहला साडे अगे बहुत गंभीर समस्या कोरोना दी उस तो बाद जिहड़ी दूजी समस्या आउणी है वो आउणी है किहदी इकोनॉमिक क्राइसिस दी उस वेले बीजेपी उन्हां दा मजाक उड़ाउंदी सी
ਠੀਕ ਹੈ ਜੇ ਵਿਪਕਸ਼ ਹੈਗੀ ਹੈ ਵਿਪਕਸ਼ ਦੀ ਤੁਸੀਂ ਗੱਲ ਤਾਂ ਸੁਣੋ ਤੁਸੀਂ ਫੋਰਸ ਹੀ ਨਹੀਂ ਕਰ ਸਕੇ ਤੁਸੀਂ ਜਿੰਨੇ ਡਿਸੀਜਨ ਲਏ ਸਭ ਗਲਤ ਲਏ ਦੇਸ਼ ਦੇ ਹੱਕ ਦੇ ਵਿੱਚ ਕੋਈ ਵੀ ਨਹੀਂ ਗਿਆ ਕਸ਼ਮੀਰ ਤੁਸੀਂ 370 ਹਟਾਈ ਬਿਲਕੁਲ ਤੁਹਾਡੇ ਤੁਸੀਂ ਆਪਦੇ ਮੈਨੀਫੈਸਟੋ ਚ ਲਿਖਿਆ ਸੀ ਪਰ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕੀ ਕਰਤੀ ਕਿੰਨੇ ਮਹੀਨੇ ਲੋਕਡਾਊਨ ਰਹੇ ਉਹ ਕਿ ਉਹ ਇਸ ਦੇਸ਼ ਦੇ ਨਾਗਰਿਕ ਨੀ ਕਿ ਉਹਨਾਂ ਨੂੰ ਉਹ ਸਾਰੇ ਅਧਿਕਾਰ ਨੀ ਅੱਜ ਤੱਕ ਉੱਥੇ ਇੰਟਰਨੈਟ ਨਾਰਮਲ ਨਹੀਂ ਚੱਲ ਸਕਿਆ ਹੈਗਾ ਮੁਹੰਮਦ ਖਾਲਿਦ ਸਾਹਿਬ ਉਹ ਤਾਂ ਜਿਹੜੇ ਦੇਸ਼ ਦੇ ਮਾਮਲੇ ਚ ਫੈਸਲੇ ਹੈਗੇ ਆ ਉਹਨਾਂ ਤੇ ਵਿਰੋਧੀਆਂ ਦੀ ਸਰਕਾਰ ਨੇ ਸੁਣੀ ਸੀ ਕਿ ਨਹੀਂ ਸੁਣੀ ਸੀ ਕੇਪੀ ਜੀ ਦੇਖੋ ਇੱਦਾਂ ਹੈਗਾ ਮੈਂ ਦੋ ਚੀਜ਼ਾਂ ਕਹਿਣਾ ਪਹਿਲੀ ਤਾਂ ਚੀਜ਼ ਇਹ ਹੈਗੀ ਜਿਹੜੇ ਗਰੇਵਾਲ ਸਾਹਿਬ ਕਹਿੰਦੇ ਆ ਨਾ ਡੀਮੋਨੇਟਾਈਜੇਸ਼ਨ ਦੇ ਬਾਰੇ ਮੈਂ ਜ਼ਿਆਦਾ ਡਿਟੇਲ ਨਹੀਂ ਆ ਨੀ ਕਿਉਂਕਿ ਇਹ ਡਿਸਕਸ਼ਨ ਦਾ ਪਾਰਟ ਨਹੀਂ ਹੈ ਲੇਕਿਨ ਸਾਡੀਆਂ ਜਿਹੜੀਆਂ ਇਕਨੋਮਿਕ ਕ੍ਰਾਈਸਿਸ ਦੇ ਵਿੱਚ ਅੱਜ ਅਸੀਂ ਖੜੇ ਆ ਉਹ ਡੀਮੋਨੇਟਾਈਜੇਸ਼ਨ ਤੋਂ ਹੀ ਸ਼ੁਰੂ ਹੋਈ ਹੈ ਡੀਮੋਨੇਟਾਈਜੇਸ਼ਨ ਦੇ ਬਾਅਦ ਸਾਡੀ ਅਰਥ ਵਿਵਸਥਾ ਥੱਲੇ ਲੱਗਦੀ ਚਲੀ ਗਈ ਹੈ ਔਰ ਆਪਾਂ ਉਹਦਾ ਖਮਿਆਜ਼ਾ ਦੇਖ ਰਹੇ ਹਾਂ ਕਿ ਕਿੰਨੇ ਜ਼ਿਆਦਾ ਸਾਡੀ ਜੀ ਡੀ ਪੀ ਡਾਊਨ ਗਈ ਹੈ ਮੈਨੂਫੈਕਚਰਿੰਗ ਸੈਕਟਰ ਵਗੈਰਾ ਵਗੈਰਾ ਉਹਦਾ ਅਲੱਗ ਚੀਜ਼ ਹੈ ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਰਿਗਾਰਡਿੰਗ ਕਸ਼ਮੀਰ ਜਿਹੜਾ ਹੈਗਾ ਆਰਟੀਕਲ 370 ਜੀ ਆਰਟੀਕਲ 370 ਕਨਸਟੀਟਿਊਸ਼ਨ ਦਾ ਇੱਕ ਪਾਰਟ ਥਾ ਆਰਟੀਕਲ 370 ਬਾਰੇ ਸੁਪਰੀਮ ਕੋਰਟ ਵੀ ਕਹਿੰਦੀ ਸੀਗੀ ਬੇਸ਼ੱਕ ਇਹ ਟੈਂਪਰੇਰੀ ਆਰਟੀਕਲ ਸੀਗਾ ਲੇਕਿਨ ਇਹ ਪਰਮਾਨੈਂਟ ਵਰਗਾ ਹੀ ਹੈ ਤੁਸੀਂ ਉਹਨੂੰ ਬੰਦ ਉਹ ਕਰਤਾ ਉਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ ਸੁਪਰੀਮ ਕੋਰਟ ਨੇ ਜੋ ਫੈਸਲਾ ਕਰਨਾ ਹੈ ਜਿਸ ਤਰੀਕੇ ਦੇ ਨਾਲ ਵੀ ਕਰਨਾ ਹੈ ਉਹ ਇੱਕ ਡੈਫੀਨਿਟ ਇਸ਼ੂ ਹੈ ਲੇਕਿਨ ਤੁਸੀਂ ਜਿਸ ਵੇਲੇ ਦੇਸ਼ ਦਾ ਨਕਸ਼ਾ ਚੇਂਜ ਕਰਤਾ ਚਾਈਨਾ ਨੂੰ ਇਹ ਕਹਿਣ ਦਾ ਮੌਕਾ ਮਿਲ ਗਿਆ ਕਿ ਲੱਦਾਖ ਜਿਹੜਾ ਹੈਗਾ ਹੋਰ ਜ਼ਿਆਦਾ ਡਿਸਪਿਊਟਿਡ ਏਰੀਆ ਜਿਹੜਾ ਚਾਈਨਾ ਨੇ ਇਸ ਵੇਲੇ ਇਨਕਰਸ਼ਨ ਕੀਤੀ ਹੈ ਉਹ ਇਨਕਰਸ਼ਨ ਇਸ ਕਰਕੇ ਹੀ ਹੋਈ ਹੈ ਕਿ ਉਹਨਾਂ ਨੂੰ ਇੱਕ ਫਰੀਡਮ ਮਿਲ ਗਈ ਲੱਦਾਖ ਦੇ ਵਿੱਚ ਇੰਟਰਫੇਅਰ ਕਰਨ ਦੀ ਪਹਿਲਾਂ ਜਿਹੜੀ ਸੀਗੀ ਉਹ ਕਹਿੰਦੇ ਸੀ ਵੀ ਇਹਨੂੰ ਆਟੋਨੋਮੀ ਹੈ ਹੁਣ ਉਹ ਕਹਿੰਦੇ ਦੇਸ਼ ਦਾ ਪਾਰਟ ਹੈ ਖਾਲਿਸਾ ਮੇਰਾ ਸਵਾਲ ਇਹੀ ਸੀਗਾ ਉਹ ਸਾਡੇ ਮੈਪ ਤੇ ਅਟੈਕ ਕਰਦੇ ਪਏ ਅਸੀਂ ਐਪ ਤੇ ਅਟੈਕ ਕਰੀ ਜਾਂਦੇ ਹਾਂ ਮੈਨੇ ਕਿਹਾ ਜੀ ਮੈਪ ਤੇ ਆਪਾਂ ਹੀ ਨਹੀਂ ਆਪਾਂ ਵੀ ਅਟੈਕ ਕਰਵਾ ਰਹੇ ਹਾਂ ਉਹ ਵੀ ਅਟੈਕ ਕਰ ਰਹੇ ਹੈ ਔਰ ਅਟੈਕ ਚਾਰੋਂ ਪਾਸਿਓਂ ਹੋ ਰਿਹਾ ਹੈ ਨੇਪਾਲ ਤੋਂ ਵੀ ਅਟੈਕ ਹੋ ਰਿਹਾ ਹੈ ਪਾਕਿਸਤਾਨ ਤੋਂ ਵੀ ਹੋ ਰਿਹਾ ਹੈ 22% ਏਰੀਆ ਜਿਹੜਾ ਹੈਗਾ ਸਾਡਾ ਕਸ਼ਮੀਰ ਦਾ ਆਲਰੇਡੀ ਚਾਈਨਾ ਦੇ ਕਬਜ਼ੇ ਦੇ ਵਿੱਚ ਹੈ ਜਿਹਨੂੰ ਮੈਂ ਚਾਈਨਾ ਆਕੂਪਾਈਡ ਕਸ਼ਮੀਰ ਕਹਿੰਦੇ ਹਾਂ ਤੁਸੀਂ ਪੀਓਕੇ ਦੀ ਗੱਲ ਕਰਦੇ ਹੋ ਸੀਓਕੇ ਦੀ ਗੱਲ ਕਿਉਂ ਨਹੀਂ ਕਰਦੇ ਉਹ ਵੀ ਕਰਨੀ ਚਾਹੀਦੀ ਹੈ ਉੱਥੇ ਵੀ ਸਰਜੀਕਲ ਸਟ੍ਰਾਈਕ ਹੋਣੀ ਚਾਹੀਦੀ ਹੈ ਸਾਡੇ 20 ਜਵਾਨ ਜਿਹੜੇ ਸੀਗੇ ਸ਼ਹੀਦ ਕਰਤੇ ਉਹਦੇ ਵਾਸਤੇ ਸਾਨੂੰ ਜਿਹੜਾ ਹੈਗਾ ਇੱਕ ਲੈਵਲ ਪਲੇਇੰਗ ਫੀਲਡ ਕਰਨਾ ਚਾਹੀਦਾ ਹੈ ਉੱਥੇ ਆਪਣੇ ਆਪ ਨੂੰ ਅਸਰਟ ਕਰਨ ਵਾਸਤੇ ਚਲੋ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਹੁਣ ਤੱਕ ਦੀ ਜਿਹੜੀ ਚਰਚਾ ਹੋਈ ਹੈ ਉਸ ਵਿੱਚ ਇਹ ਨਿਕਲ ਕੇ ਆਇਆ ਕਿ ਸੰਘੀ ਢਾਂਚੇ ਦੇ ਲਈ ਜੇ ਕੋਈ ਖਤਰਾ ਹੈ ਕੇਂਦਰ ਸਰਕਾਰਾਂ ਤੋਂ ਸਮੇਂ ਦੀਆਂ ਸਰਕਾਰਾਂ ਰਹੀਆਂ ਪਰ ਇੱਕ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 6 ਸਾਲਾਂ ਦੇ ਵਿੱਚ ਇਹ ਜਿਹੜੇ ਅਧਿਕਾਰਾਂ ਵਾਲਾ ਮਾਮਲਾ ਉਹ ਤੇਜ਼ੀ ਨਾਲ ਅੱਗੇ ਵਧਿਆ ਹੈਗਾ ਇਹ ਤੇਜ਼ੀ ਕਿਹੜੀ ਹੈਗੀ ਹੈ ਤੇਜ਼ੀ ਕਿਉਂ ਕਹੀ ਜਾ ਰਹੀ ਹੈ ਇਸ 'ਤੇ ਮੈਂ ਚਰਚਾ ਕਰੂੰਗਾ ਇਸ 'ਤੇ ਸਵਾਲ ਕਰੂੰਗਾ ਇੱਕ ਦੋ ਬ੍ਰੇਕ ਤੋਂ ਵਾਪਸ ਆ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਸੂਬਾ ਸਰਕਾਰਾਂ ਦੀਆਂ ਕਿਹੜੀਆਂ ਤਾਕਤਾਂ ਨੂੰ ਕੇਂਦਰੀ ਨੀਤੀਆਂ ਨੇ ਖਤਮ ਕੀਤਾ ਗਰੇਵਾਲ ਸਾਹਿਬ ਹਾਂਜੀ ਮੈਂ ਤੁਹਾਡੇ ਤੋਂ ਇਸ ਸੈਗਮੈਂਟ ਦਾ ਆਗਾਜ਼ ਕਰਨਾ ਚਾਹੁੰਦਾ ਇਹ ਚਰਚਾ ਬੜੀ ਵੱਡੀ ਹੈ ਇਸ ਨੂੰ ਸਮੇਟਿਆ ਨਹੀਂ ਜਾ ਸਕਦਾ 40-45 ਮਿੰਟਾਂ ਵਿੱਚ ਮੇਰਾ ਸਵਾਲ ਇਹ ਹੈਗਾ ਜਿਹੜੀ ਵਿਰੋਧ ਦੀ ਆਵਾਜ਼ ਉੱਠਦੀ ਹੈ ਉਹਦੇ ਵਿੱਚ ਚਾਹੇ ਉਹ ਨਿਆਂਪਾਲਿਕਾ ਦੇ ਫੈਸਲੇ ਹੋਣ ਚਾਹੇ ਉਹਦੇ ਵਿੱਚ ਮੀਡੀਆ ਵੱਲੋਂ ਆਵਾਜ਼ ਚੁੱਕੀਆਂ ਜਾਂਦੀਆਂ ਹੋਣ ਚਾਹੇ ਉਹ ਵਿਰੋਧੀ ਧਿਰਾਂ ਵੱਲੋਂ ਆਵਾਜ਼ ਚੁੱਕੀਆਂ ਜਾਂਦੀਆਂ ਹੋਣ ਅਤੇ ਚਾਹੇ ਉਹ ਤੁਹਾਡੇ ਵਿਰੋਧੀ ਸਿਆਸਤਦਾਨ ਹੈ ਤੁਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਆਪਣੇ ਗਲਵੇ ਵਿੱਚ ਲੈ ਲੈਂਦੇ ਹੋ ਅਤੇ ਉਸ ਤੋਂ ਬਾਅਦ ਉਹਨਾਂ ਦੀ ਆਵਾਜ਼ ਦਬਾ ਦਿੰਦੇ ਹੋ ਇਹ ਵੀ ਸਰ ਸੰਘੀ ਢਾਂਚੇ ਨੂੰ ਕੁੱਟਣਾ ਹੀ ਹੈ ਇਹ ਵੀ ਲੋਕਤੰਤਰ ਨੂੰ ਕੁੱਟਣਾ ਹੀ ਹੈ ਦੇਖੋ ਇਸ ਮੁਲਕ ਦੀ ਵੈਸੇ ਹੀ ਬਦਕਿਸਮਤੀ ਹੈ ਕਿ ਅਪੋਜੀਸ਼ਨ ਜਿਹੜੀ ਆ ਉਹ ਇੱਥੇ ਇਸ ਵੇਲੇ ਖਤਮ ਹੁੰਦੀ ਜਾ ਰਹੀ ਹੈ ਕਿ ਕਾਂਗਰਸ ਹੀ ਮੇਨ ਅਪੋਜੀਸ਼ਨ ਸੀ ਕਾਂਗਰਸ ਦੇ ਕੋਲ ਉਸ ਤਰ੍ਹਾਂ ਦੀ ਹੁਣ ਲੀਡਰਸ਼ਿਪ ਨਹੀਂ ਰਹੀ ਜਿਹੜੀ ਪਹਿਲਾਂ ਕੁਆਲਿਟੀ ਲੀਡਰਸ਼ਿਪ ਹੁੰਦੀ ਸੀ ਜਿਹੜਾ ਆਵਾਜ਼ ਚੁੱਕਦਾ ਸਰ ਤੁਸੀਂ ਹੁਣ ਤੇ ਕੇਸ ਪਾ ਦਿੰਦੇ ਕੋਈ ਨਾ ਕੋਈ ਨਹੀਂ ਜੀ ਨਹੀਂ ਕਿਸੇ ਤੇ ਕੋਈ ਕੇਸ ਨਹੀਂ ਪਾਉਂਦੇ ਜੇ ਕੋਈ ਵਿਰੋਧੀ ਕਹਿੰਦੇ ਆ ਸਰ ਉਹ ਬੈਠੇ ਆ ਜੇ ਕੋਈ ਆ ਕਾਂਗਰਸ ਵਾਲੇ ਬੈਠੇ ਉਹ ਕਹਿੰਦੇ ਆ ਕਿ ਆਵਾਜ਼ ਚੁੱਕਦੇ ਆ ਹਾਂਜੀ ਜੇ ਕੋਈ ਗਲਤੀ ਕੋਈ ਕਰੇਗਾ ਤਦ ਹੀ ਉਹਦੀ ਜਾਂਚ ਹੋਏਗੀ ਜੇ ਗਲਤੀ ਨਹੀਂ ਕਰੇਗਾ ਜਾਂਚ ਕਿਉਂ ਹੋਏਗੀ ਅਤੇ ਮੈਂ ਨਹੀਂ ਸਮਝਦਾ ਕਿ ਕੋਈ ਇਸ ਕਰਕੇ ਕਿਸੇ ਰਾਜਨੀਤਿਕ ਰੰਜਿਸ਼ ਦੀ ਵਜ੍ਹਾ ਕਰਕੇ ਜਾਂ ਇਸ ਵਜ੍ਹਾ ਕਰਕੇ ਕੋਈ ਕਿਸੇ ਨਾਲ ਹੋ ਰਿਹਾ ਅੱਜ ਸੁਪਰੀਮ ਕੋਰਟ ਦੇ ਜੱਜ ਕੋਈ ਬਾਹਰ ਆ ਗਏ ਸੀਗੇ
लोकतांत्रिक संस्थावां ने इन्हां दा कीता, मैं समझदा किसी भी सरकार ने अज तक नहीं किया और किसी नूं भी कोई इस वेले एतराज नहीं है। ये ठीक है भी साढ़े बारे कई लोग बायस्ड होके इदां दीआं गल्लां करदे रहे पर उह अज लोगां ने उन्हां दीआं गल्लां सुण तों इनकार करता, तां ही साडी सरकार दूजी वार आई है। और मैं अज इत्थों इह वी कह रहा कि असीं इन्ने अच्छे काम कर रहे हैं कि तीजी बार भी साडी सरकार आउणी। कहिंदे विरोध की आवाज़ असीं नहीं दबाउंदे, चाहे उन्दे विच मैं सारियां धिरां दा जिक्र करके भी देख लिया। ये कहिंदे जे असीं चंगे काम कीते तां ही तुहाडी साडी सरकार आई है, तुसीं इस तर्क नाल इतफाक रखदे हो? एपी जी देखो ਤੁਹਾਡੇ ਹੀ ਚੈਨਲ ਤੇ ਮੈਨੂੰ ਯਾਦ ਹੈ ਆਪਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਇੱਕ ਸਟੇਟਮੈਂਟ ਦੇ ਉੱਤੇ ਡਿਸਕਸ਼ਨ ਕੀਤੀ ਸੀ ਜਦੋਂ ਆਪਾਂ ਐਨਆਰਸੀ ਤੇ ਸਿਟੀਜ਼ਨ ਅਮੈਂਡਮੈਂਟ ਬਿੱਲ ਦੀ ਗੱਲ ਕਰ ਰਹੇ ਸੀ। ਉਹ ਸਟੇਟਮੈਂਟ ਜੇ ਮੈਂ ਦਰਾਮਾ, ਉਹ ਸਟੇਟਮੈਂਟ ਦੇ ਵਿੱਚ ਬਾਦਲ ਸਾਹਿਬ ਨੇ ਬੀਜੇਪੀ ਨੂੰ ਅਕਿਊਜ਼ ਕੀਤਾ ਸੀਗਾ ਦੋ ਚੀਜ਼ਾਂ ਲਈ ਕਿ ਇੱਕ ਇਹ ਫੈਡਰਲ ਸਟਰਕਚਰ ਦੇ ਉੱਤੇ ਹਾਵੀ ਹੋ ਰਹੇ ਹੈ, ਦੂਜਾ ਇਹ ਹਰੇਕ ਸਿਟੀਜ਼ਨ ਨੂੰ ਬਰਾਬਰ ਦੀ ਨਜ਼ਰੀਏ ਤੇ, ਮਤਲਬ ਉਹਨਾਂ ਨੇ ਇਨਡਾਇਰੈਕਟਲੀ ਇਹ ਮੈਸੇਜ ਦਿੱਤਾ ਸੀਗਾ। ਸਰ ਸਰ ਮੰਗੜ ਸਾਹਿਬ, ਮੰਗੜ ਸਾਹਿਬ ਇੱਕ ਮਿੰਟ, ਸਰ ਮੰਗੜ ਸਾਹਿਬ ਸੁਣ ਲਓ, ਸਰ ਸੁਣ ਲਓ, ਸੁਣ ਲਓ ਮੰਗੜ ਸਾਹਿਬ ਸੁਣ ਲਓ। ਇੱਕ ਤਾਂ ਤੁਸੀਂ ਅਕਾਲੀ ਦਲ ਦੀ ਇਸ ਸਟੇਟਮੈਂਟ ਦਾ ਆਧਾਰ ਬਣਾ ਕੇ ਇਹ ਸਵਾਲ ਖੜਾ ਕੀਤਾ, ਦੂਜਾ ਸਵਾਲ ਤੁਹਾਡੀ, ਸਰ ਸੁਣ ਲਓ, ਸਰ ਸੁਣ ਲਓ, ਦੂਜਾ ਸਵਾਲ ਤੁਸੀਂ ਖੜਾ ਕਰਦੇ ਹੋ ਕਿ ਅਕਾਲੀ ਦਲ ਸੰਘੀ ਢਾਂਚੇ ਦਾ ਹਮਾਇਤੀ ਰਿਹਾ, ਸੰਘੀ ਢਾਂਚੇ ਦਾ ਹਤੈਸ਼ੀ ਰਿਹਾ ਤੇ ਸ਼ੰਭੂ ਬਾਰਡਰ ਟੱਪਦੇ ਭੁੱਲ ਜਾਂਦਾ, ਉਹ ਕਿਹੜੀ ਸਟੇਟਮੈਂਟ ਤੇ ਤੁਹਾਡੇ ਤੇ ਯਕੀਨ ਕਰਾਂ ਮੈਂ? ਏਪੀ ਜੀ ਮੈਂ ਇਹ ਨਹੀਂ ਕਿਹਾ, ਮੈਂ ਕਿਹਾ ਇਹਨਾਂ ਤੇ ਤਾਂ ਇਹਨਾਂ ਦੇ ਭਾਈ ਬੰਦ ਬਾਦਲ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵੀ ਉਂਗਲ ਚੱਕੀ ਹੈ, ਮੈਂ ਸਿਰਫ ਉਹ ਕੋਟ ਕਰਨਾ ਚਾਹੁੰਦਾ। ਹੁਣ ਵੀ ਚੱਕ ਰਿਹਾ ਬਿੱਲੀ ਸੋਧ ਬਿੱਲ ਤੇ, ਹੁਣ ਵੀ ਇਹਨਾਂ ਨੂੰ ਕਿਹਾ ਉਹਨਾਂ ਨੇ? ਠੀਕ ਹੈ ਜੀ, ਹੁਣ ਇਹਨਾਂ ਦੀ ਜਿਹੜੀ ਇਹ ਕਹਿ ਰਿਹਾ ਕਿ ਅਸੀਂ ਕੁਛ ਨਹੀਂ ਇਦਾਂ ਦਾ ਕਰ ਰਿਹਾ, ਉਹ ਉਹਦਾ ਦੂਜੀ ਗੱਲ ਆਵਾਜ਼ ਦਬਾਉਣ ਦਾ, ਇਹਨਾਂ ਨੂੰ ਇਹਨਾਂ ਨੇ ਇਤਿਹਾਸ ਵੀ ਰਚਤਾ, ਅੱਜ ਤੱਕ ਕੋਈ ਵੀ ਸੁਪਰੀਮ ਕੋਰਟ ਦਾ ਜੱਜ 6 ਮਹੀਨਿਆਂ ਦੇ ਵਿੱਚ ਪਾਰਲੀਮੈਂਟ ਵੀ ਨਹੀਂ ਗਿਆ ਹੈਗਾ ਤੇ ਅੱਜ ਤੱਕ ਕੋਈ ਵੀ ਇਹੋ ਜਿਹੇ ਇੰਸੀਡੈਂਟ ਨਹੀਂ ਹੋਏ ਕਿ ਹਾਈ ਕੋਰਟ ਦੇ ਇੱਕ ਜੱਜ ਨੇ ਸੂਬਾ ਸਰਕਾਰ ਨੂੰ ਸਵਾਲ ਪੁੱਛ ਲਿਆ ਹੋਵੇ ਤੇ ਉਹਦੀ ਬਦਲੀ ਹੋ ਜਾਵੇ। ਹਾਂ ਇਦਾਂ ਦੇ ਜ਼ਰੂਰ ਹੋਏ ਆ ਕਿ ਹਾਈ ਕੋਰਟ ਦੇ ਇੱਕ ਜੱਜ ਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਇਲੈਕਸ਼ਨ ਨੂੰ ਨਲ ਐਂਡ ਵੋਇਡ ਕਰਤਾ ਹੋਵੇ ਤੇ ਫਿਰ ਐਮਰਜੈਂਸੀ ਲਾਤੀ ਸੀ, ਉਹ ਬਹਾਦਰੀ ਨਹੀਂ ਆਪਦੀ ਦੱਸਦੇ, ਇਤਿਹਾਸ ਤੇ ਰਚ ਹੀ ਰਹੇ ਨੇ ਹੁਣ ਇਹ ਸਾਰੇ। ਦੂਜੀ ਦੇਖੋ ਗੱਲ ਇਹ ਹੈ ਵੀ ਇਹਨਾਂ ਦਾ ਫੰਡਾ ਬੜਾ ਸਿੰਪਲ ਹੈ, ਜਦੋਂ ਵੀ ਇਲੈਕਸ਼ਨ ਆਉਂਦੇ ਆ ਇਹ ਕੋਈ ਨਾ ਕੋਈ ਨੈਸ਼ਨਲਿਜ਼ਮ ਦਾ ਮੁੱਦਾ ਚੱਕ ਲੈਂਦੇ ਆ, ਆਰਮੀ ਨੂੰ ਵਿੱਚ ਡਰੈਗ ਕਰ ਲੈਂਦੇ ਆ। ਹੁਣ ਬਿਹਾਰ 'ਚ ਇਲੈਕਸ਼ਨ ਹੈ, ਹੁਣੀ ਪਿੱਛੇ ਜੇ ਇੱਕ ਨਿਊਜ਼ ਚੈਨਲ ਖਬਰ ਚਲਾ ਰਿਹਾ ਸੀਗਾ ਵੀ ਜਿਹਾਦੀ ਹਮਲੇ ਦੀ ਖਬਰ ਆ ਰਹੀ ਹੈ। ਠੀਕ ਠੀਕ ਹੈ ਮੰਗੜ ਸਾਹਿਬ, ਤੁਸੀਂ ਆਵਾਜ਼ ਦਬਾਉਣ ਵਾਲੀ ਤੁਸੀਂ ਗੱਲ ਕਰਦੇ ਹੋ ਸਰ, ਐਮਰਜੈਂਸੀ ਤੁਸੀਂ ਲਾਈ ਸੀ ਨਾ ਮੰਗੜ ਸਾਹਿਬ, ਕਿਹਨੇ ਲਾਈ ਸੀ? ਐਮਰਜੈਂਸੀ ਹਟਾਈ ਵੀ ਸੀ, ਕੇਪੀ ਜੀ ਐਮਰਜੈਂਸੀ ਹਟਾਈ ਕਿਹਨੇ ਜੀ? ਫਖਰ ਮਹਿਸੂਸ ਕਰ ਰਹੇ, ਤੁਸੀਂ ਗਲਤੀਆਂ ਕੀਤੀਆਂ ਸਰ, ਤੁਹਾਡੀਆਂ ਗਲਤੀਆਂ ਨੂੰ ਅੱਗੇ ਵਧਾ ਰਹੇ ਇਹ, ਹੁਣ ਆਨ ਐਲਾਨੀ ਐਮਰਜੈਂਸੀ ਤੁਸੀਂ ਇਹਨੂੰ ਕਹਿੰਦੇ ਹੋ? ਭੱਜਦਾ ਨੀ ਤੁਹਾਡੇ ਵਾਂਗੂ, ਮੁੱਕਰਦਾ ਨੀ, ਜੇ ਸਾਡੀ ਪਾਰਟੀ ਨੇ ਗਲਤੀ ਕੀਤੀ, ਕੋਈ ਵੀ ਗਲਤੀ ਕੀਤੀ, ਲੀਵ ਅਸਾਈਡ ਐਮਰਜੈਂਸੀ ਤੇ ਕੋਈ ਵੀ ਗਲਤੀ ਕੀਤੀ ਉਹਦਾ ਖਾਮਿਆਜ਼ਾ ਵੀ ਭੁਗਤਿਆ, ਐਡਮਿਟ ਕਰਦੇ ਪਏ ਅਸੀਂ ਦੇਸ਼ ਦੇ ਲੋਕਾਂ ਦੇ ਨਾਲ ਧੋਖਾ ਨਹੀਂ ਕੀਤਾ। ਠੀਕ ਹੈ ਮੁਹੰਮਦ ਖਾਲੀ ਸਾਹਿਬ, ਆਪਾਂ ਚਰਚਾ ਨੂੰ ਹੁਣ ਸਮਾਪਤ ਕਰਨਾ ਹੈ। ਮੁਹੰਮਦ ਖਾਲੀ ਸਾਹਿਬ, ਮੁਹੰਮਦ ਖਾਲੀ ਸਾਹਿਬ ਸਾਡੇ ਸਾਹਮਣੇ ਸਵਾਲ ਇਹ ਹੈਗਾ, ਸੰਘੀ ਢਾਂਚੇ ਨੂੰ ਖਤਰਾ ਬੜਾ ਸੌਖਾ ਸ਼ਬਦ ਹੈ, ਜਦੋਂ ਮਰਜ਼ੀ ਕਹਿ ਦਿਓ ਉੱਠ ਕੇ, ਜਦੋਂ ਮਰਜ਼ੀ ਇਹਨਾਂ ਤੇ ਡਿਬੇਟ ਖੜੀ ਕਰ ਲਓ। ਮੁਹੰਮਦ ਖਾਲੀ ਸਾਹਿਬ ਤੁਸੀਂ ਇੱਕ ਸ਼ਬਦ ਵਰਤਿਆ ਸੀ ਬੜੀ ਤੇਜ਼ੀ ਨਾਲ ਹੋ ਰਿਹਾ, ਇਹ ਤੇਜ਼ੀ ਤੇ ਹੌਲੀ ਵਾਲਾ ਕਿਹੜਾ ਪੈਮਾਨਾ ਸਰ ਤੁਹਾਡੇ ਕੋਲੇ, ਕਿਹੜਾ ਪੈਰਾਮੀਟਰ ਹੈ? ਨਹੀਂ ਮੈਂ ਤਾਂ ਦੱਸਦਾ ਜਿਹੜਾ ਮੈਂ ਗੱਲ ਕਹਿ ਰਿਹਾ ਨਾ ਤੇਜ਼ੀ ਨਾਲ, ਉਹ ਇਸ ਕਰਕੇ ਹੈ, ਤੁਸੀਂ ਕੋਵਿਡ ਦੀ ਐਗਜ਼ਾਮਪਲ ਲੈ ਲਓ, ਕੋਵਿਡ ਆਹ ਲੇਟੈਸਟ ਐਗਜ਼ਾਮਪਲ ਹੈ, ਕੋਵਿਡ ਦੇ ਵਿੱਚ ਤੁਹਾਡਾ ਮਹੱਲਾ ਰੈੱਡ ਜ਼ੋਨ ਹੋਣਾ ਚਾਹੀਦਾ ਜਾਂ ਗ੍ਰੀਨ ਜ਼ੋਨ ਹੋਣਾ ਚਾਹੀਦਾ, ਇਹ ਸਟੇਟ ਸੈਂਟਰ ਗੌਰਮੈਂਟ ਨੂੰ ਕੀ ਪਤਾ ਜੀ? ਨੰਬਰ 1, ਤੁਹਾਡੀਆਂ ਦੁਕਾਨਾਂ ਕਿੰਨੇ ਵਜੇ ਖੁੱਲ੍ਹਣ ਕਿੰਨੇ ਵਜੇ ਬੰਦ ਹੋਣ ਸੈਂਟਰ ਗੌਰਮੈਂਟ ਕਿਉਂ ਡਿਸਾਈਡ ਕਰੇਗੀ? ਤੁਹਾਡੇ ਦਫ਼ਤਰ ਕਿੰਨੇ ਵਜੇ ਖੁੱਲ੍ਹਣ ਕਿੰਨੇ ਵਜੇ ਬੰਦ ਹੋਣ ਸੈਂਟਰ ਕਿਉਂ ਡਿਸਾਈਡ ਕਰੇਗੀ? ਸਟੇਟਾਂ ਕੋਲ ਕੁਛ ਵੀ ਨਹੀਂ ਹੈ। ਇਸ ਕਰਕੇ ਮੈਂ ਕਹਿ ਰਿਹਾ ਬੜੀ ਤੇਜ਼ੀ ਨਾਲ ਹੋਇਆ, ਤੇਜ਼ੀ ਨਾਲ ਇਸ ਕਰਕੇ ਵੀ ਹੋਇਆ, ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਇੱਕ ਬੜੀ ਛੋਟੀ ਜਿਹੀ ਗੱਲ ਕਰਦੇ ਦੁਕਾਨਾਂ ਦਾ, ਇਹ ਇੱਕ ਪੀਐਮ ਕੇਅਰ ਫੰਡ ਬਣਿਆ। ਪੀਐਮ ਕੇਅਰ ਫੰਡ ਸਿਰਫ ਪ੍ਰਾਈਮ ਮਿਨਿਸਟਰ ਇੰਡੀਵਿਜੁਅਲੀ ਸਭ ਕੁਝ ਆ, ਜਿੰਨੇ ਵੀ ਉਹਦੇ ਵਿੱਚ 2-3 ਮੰਤਰੀ ਆ, ਬਾਕੀ ਜਿੰਨੇ ਅਪੁਆਇੰਟੀ ਆ ਉਹਨਾਂ ਦੇ, ਉਹਦੇ ਵਿੱਚ ਅਗਰ ਕੋਈ ਕੰਪਨੀ ਪੈਸਾ ਦਿੰਦੀ ਹੈ
ਤਾਂ ਉਹ ਕੰਪਨੀ ਜਿਹੜੀ ਹੈਗੀ ਹੈ ਉਸ ਅਗਰ ਸੈਂਟਰ ਗਵਰਨਮੈਂਟ ਦੇ ਵਿੱਚ ਪੀਐਮ ਕੇਅਰ ਦੇ ਵਿੱਚ ਵੰਡ ਦਿੰਦੀ ਆ ਤਾਂ ਉਹਨੂੰ ਬੈਨੀਫਿਟ ਇਨਕਮ ਟੈਕਸ ਜਾਂ ਵਗੈਰਾ ਦੂਸਰੇ ਚੀਜ਼ਾਂ ਤੋਂ ਹੈਗੇ ਆ ਲੇਕਿਨ ਜੇ ਸਟੇਟ ਗਵਰਨਮੈਂਟ ਦਿੰਦੀ ਆ ਤਾਂ ਨਹੀਂ ਹੈ ਸਟੇਟ ਗਵਰਨਮੈਂਟਾਂ ਲੜ ਰਹੀ ਹੈ ਕਿ ਉਹ ਕੋਵਿਡ ਦੇ ਨਾਲ ਅਸਲੀ ਉਹਨਾਂ ਕੋਲ ਪੈਸਾ ਹੈ ਕੋਈ ਨਹੀਂ ਜੀਐਸਟੀ ਤੁਸੀਂ ਟਾਈਮ ਤੇ ਦੇ ਨਹੀਂ ਰਹੇ ਤਾਂ ਨੈਚੁਰਲੀ ਤੇਜ਼ੀ ਨਾਲ ਹੋਇਆ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਰੀਸੈਂਟਲੀ ਡੀਮੋਨੀਟਾਈਜੇਸ਼ਨ ਤੋਂ ਬਾਅਦ ਬਹੁਤ ਸਾਰੇ ਫੈਸਲੇ ਐਸੇ ਹੋਏ ਆ ਜਿਹੜੇ ਸੈਂਟਰ ਗਵਰਨਮੈਂਟ ਨੂੰ ਜਿਹੜੀ ਕੋਆਪਰੇਟਿਵ ਫੈਡਰਲਿਜ਼ਮ ਦਾ ਸਪਿਰਿਟ ਹੈ ਉਹਨੂੰ ਪਰੇ ਰੱਖ ਕੇ ਤਾਕ ਚ ਰੱਖ ਕੇ ਸਟੇਟ ਗਵਰਨਮੈਂਟਾਂ ਤੋਂ ਬਿਨਾਂ ਸਲਾਹ ਕੀਤੇ ਬਿਨਾਂ ਪੁੱਛੇ ਫੈਸਲੇ ਲਾਗੂ ਹੋਏ ਆ ਇਸ ਕਰਕੇ ਮੈਂ ਕਹਿ ਰਿਹਾ ਕਿ ਤੇਜ਼ੀ ਦੇ ਨਾਲ ਸੈਂਟਰਲਾਈਜੇਸ਼ਨ ਆਫ ਪਾਵਰ ਠੀਕ ਹੈ ਸਰ ਮੈਂ ਇਹਨਾਂ ਦੋਨਾਂ ਮਹਿਮਾਨਾਂ ਨੂੰ ਹੁਣ ਡਿਬੇਟ ਵਿੱਚ ਨਹੀਂ ਲੈ ਰਿਹਾ ਮੈਂ ਇਹਨਾਂ ਤੋਂ ਕੋਈ ਸਵਾਲ ਨਹੀਂ ਲੈਣਾ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਖਾਲਿਦ ਸਾਹਿਬ ਕੋਈ ਹੱਲ ਹੈਗਾ ਤੁਹਾਡੇ ਕੋਲੇ ਹੱਲ ਹੈ ਕੀ ਹੱਲ ਹੱਲ ਇਹ ਹੈਗਾ ਕਿ ਨੰਬਰ 1 ਜਿਹੜੀਆਂ ਰੀਜਨਲ ਪੋਲੀਟੀਕਲ ਪਾਰਟੀਆਂ ਹਨ ਜਿਹੜੀਆਂ ਹਮੇਸ਼ਾ ਹਤੈਸ਼ੀ ਰਹੀਆਂ ਫੈਡਰਲ ਸਟਰਕਚਰ ਨੂੰ ਮਜ਼ਬੂਤ ਕਰਨ ਦੀਆਂ ਉਹਨਾਂ ਨੂੰ ਆਪਣੇ ਸਵਾਰਥ ਜਿਹੜੇ ਹੈਗੇ ਆ ਉਹਨਾਂ ਨੂੰ ਛੱਡ ਕੇ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ ਮਜ਼ਬੂਤੀ ਵੱਲ ਆਉਣਾ ਚਾਹੀਦਾ ਔਰ ਅਗਰ ਕੋਈ ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਕੋਈ ਇਸ ਤਰ੍ਹਾਂ ਦੇ ਫੈਸਲੇ ਕਰਦੇ ਆ ਸਟੇਟ ਗਵਰਨਮੈਂਟਸ ਨੂੰ ਉਹਨਾਂ ਦੇ ਅਗੇਂਸਟ ਉੱਠ ਕੇ ਖੜਾ ਹੋਣਾ ਚਾਹੀਦਾ ਕਿਉਂਕਿ ਸਟੇਟ ਗਵਰਨਮੈਂਟ ਨੇ ਆਪਣੀ ਸਪੇਸ ਨੂੰ ਸੰਭਾਲ ਕੇ ਰੱਖਣਾ ਸੈਂਟਰ ਗਵਰਨਮੈਂਟ ਨੇ ਆਪਣੀ ਸਪੇਸ ਨੂੰ ਸੰਭਾਲ ਕੇ ਰੱਖਣਾ ਅਗਰ ਤੁਸੀਂ ਸਟੇਟ ਗਵਰਨਮੈਂਟ ਦੇ ਫੈਸਲੇ ਸੈਂਟਰ ਗਵਰਨਮੈਂਟ ਦੇ ਫੈਸਲੇ ਇੰਨ ਬਿੰਨ ਅੱਖਾਂ ਮੀਚ ਕੇ ਲਾਗੂ ਹੋਣ ਦਿਓਗੇ ਤਾਂ ਇਹਦਾ ਮਤਲਬ ਹੈ ਤੁਸੀਂ ਆਲਰੇਡੀ ਆਪਣੀ ਕਿਸਮਤ ਨੂੰ ਰਿਜ਼ਾਈਨ ਕਰ ਚੁੱਕੇ ਹੈ ਕਿ ਜੋ ਸੈਂਟਰ ਕਰਦਾ ਕਰਨ ਦੇ ਤੁਹਾਨੂੰ ਲੱਗਦਾ ਕਿ ਖਾਲਿਦ ਸਾਹਿਬ ਤੁਹਾਨੂੰ ਲੱਗਦਾ ਰੀਜਨਲ ਪਾਰਟੀਜ਼ ਹੈ ਉਹ ਪਹਿਲਾਂ ਨਾਲੋਂ ਹੁਣ ਸਰਵਾਈਵ ਕਰ ਪਾ ਰਹੀਆਂ ਇੱਕ ਦੌਰ ਤਾਂ ਅਜਿਹਾ ਆਇਆ ਸੀਗਾ ਕਿ ਬੀਜੇਪੀ ਦੇ ਸ਼ਾਸਿਤ ਸੂਬੇ ਸਾਰੇ ਦਿਖਦੇ ਪਏ ਸੀ ਪੂਰੇ ਦੇਸ਼ ਦੇ ਵਿੱਚ ਹੁਣ ਥੋੜ੍ਹਾ ਜਿਹਾ ਬੀਜੇਪੀ ਨੂੰ ਪਿੱਛੇ ਝਟਕਾ ਲੱਗਿਆ ਹੁਣ ਲੱਗਦਾ ਕਿ ਜਿਹੜਾ ਸਾਡਾ ਡੈਮੋਕ੍ਰੇਸੀ ਹੈ ਉਹਨੂੰ ਬੈਲੈਂਸ ਕੀਤਾ ਜਾ ਸਕਦਾ ਹੈ ਬਿਲਕੁਲ ਦੇਖੋ ਜਿਸ ਵੇਲੇ ਜ਼ਿਆਦਾਤਰ ਸਰਕਾਰਾਂ ਕਾਂਗਰਸ ਦੀਆਂ ਆਉਂਦੀਆਂ ਸੀਗੀਆਂ ਉਸ ਵੇਲੇ ਵੀ ਰੀਜਨਲ ਪੋਲੀਟੀਕਲ ਪਾਰਟੀਜ਼ ਨੇ ਹੀ ਠੱਲ ਪਾਈ ਸੀਗੀ ਤਾਂ ਕਿ ਪੂਰੇ ਸਾਡੀਆਂ ਜਿਹੜੀਆਂ ਸਟੇਟ ਹੈ ਉਹਦਾ ਕੰਟਰੀ ਹੈ ਉਹਦੀਆਂ ਡਾਈਵਰਸਿਟੀਜ਼ ਨੂੰ ਆਪਾਂ ਅਖੋਲੇ ਨਹੀਂ ਕਰ ਸਕਦੇ ਇਸੇ ਤਰੀਕੇ ਦੇ ਨਾਲ ਅਗਰ ਬੀਜੇਪੀ ਚਾਹੁੰਦੀ ਹੈ ਕਿ ਇਸ ਤਰੀਕੇ ਦੇ ਨਾਲ ਸੈਂਟਰਲਾਈਜ਼ ਕਰੂਗੀ ਪਾਵਰਾਂ ਨੂੰ ਉਹਦੇ ਅਗੇਂਸਟ ਵੀ ਰੀਜਨਲ ਪੋਲੀਟੀਕਲ ਪਾਰਟੀਜ਼ ਹੀ ਅਲਟੀਮੇਟਲੀ ਉੱਠ ਕੇ ਖੜੀਆਂ ਆਉਣਗੀਆਂ ਅੱਜ ਨਹੀਂ ਤਾਂ ਕੱਲ ਨੂੰ ਇਹ ਮੇਰਾ ਪੂਰਾ ਵਿਸ਼ਵਾਸ ਹੈ ਸਿਰਫ ਰੀਜਨਲ ਪਾਰਟੀਜ਼ ਹੀ ਹੱਲ ਹੈ ਬਿਲਕੁਲ ਰੀਜਨਲ ਪੋਲੀਟੀਕਲ ਪਾਰਟੀਜ਼ ਹੀ ਬੇਸਿਕਲ ਹੱਲ ਹੈ ਕਿਉਂਕਿ ਜਿਹੜੀਆਂ ਦੋ ਨੈਸ਼ਨਲ ਪੋਲੀਟੀਕਲ ਪਾਰਟੀਜ਼ ਹੈ ਉਹ ਸੈਂਟਰ ਨੂੰ ਜ਼ਿਆਦਾ ਮਜ਼ਬੂਤੀ ਦੇਣ ਦੇ ਹੀ ਹੱਕ 'ਚ ਹੈ ਸ਼ੁਰੂ ਤੋਂ ਚਲੋ ਬਹੁਤ ਬਹੁਤ ਧੰਨਵਾਦ ਇਹ ਕਨਕਲੂਜ਼ਨ ਤੁਸੀਂ ਬਹੁਤ ਅੱਛਾ ਕੀਤਾ ਮੁਹੰਮਦ ਖਾਲਿਦ ਬਹੁਤ ਧੰਨਵਾਦ ਤੁਹਾਡਾ ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਗੁਰਮਨੀਤ ਮਾਂਗਰ ਤੁਹਾਡਾ ਵੀ ਬਹੁਤ ਧੰਨਵਾਦ ਕੁੱਲ ਮਿਲਾ ਕੇ ਸੰਘੀ ਢਾਂਚੇ ਨੂੰ ਕਿਹੜਾ ਖਤਰਾ ਹੈਗਾ ਡਾਕਟਰ ਮੁਹੰਮਦ ਖਾਲਿਦ ਨੇ ਬੜੀ ਤਫਸੀਲ ਨਾਲ ਦੱਸਿਆ ਹੈਗਾ ਪੁਆਇੰਟ ਟੂ ਪੁਆਇੰਟ ਉਹਨਾਂ ਨੇ ਤੁਹਾਡੇ ਅੱਗੇ ਰੱਖ ਦਿੱਤਾ ਹੈਗਾ ਜਿਹੜੇ ਪੁਆਇੰਟਸ ਅਸੀਂ ਤੁਹਾਡੇ ਅੱਗੇ ਰੱਖੇ ਹੈਗੇ ਆ ਉਹਦੇ ਵਿੱਚ ਇਹ ਨਿਕਲ ਕੇ ਆ ਰਿਹਾ ਕਿ ਤੇਜ਼ੀ ਨਾਲ ਫੈਸਲੇ ਕੀਤੇ ਜਾ ਰਹੇ ਆ ਅਤੇ ਫੈਸਲੇ ਸੰਘੀ ਢਾਂਚੇ ਲਈ ਖਤਰਾ ਹੈਗਾ ਪਰ ਇਸ ਡਿਬੇਟ ਵਿੱਚ ਇਹ ਸਭ ਕੁਝ ਸਾਫ਼ ਹੋ ਗਿਆ ਕਿ ਕੇਂਦਰ ਸਰਕਾਰ ਵਿੱਚ ਕੋਈ ਵੀ ਪਾਰਟੀ ਸ਼ਾਮਿਲ ਰਹੇ ਉਹ ਇਦਾਂ ਹੀ ਕਰਦੀ ਆਪਦੇ ਕੋਲ ਤਾਕਤਾਂ ਵੱਧ ਰੱਖਦੀ ਹੈ ਸੂਬਿਆਂ ਕੋਲ ਤਾਕਤਾਂ ਘੱਟ ਰੱਖਦੀ ਹੈ ਪਰ ਜੇ ਸੰਘੀ ਢਾਂਚੇ ਨੂੰ ਮਜ਼ਬੂਤ ਰੱਖਣਾ ਸੰਘੀ ਢਾਂਚੇ ਦੀ ਹੋਂਦ ਨੂੰ ਬਰਕਰਾਰ ਰੱਖਣਾ ਤਾਂ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਨੂੰ ਆਪਦੀ ਤਾਕਤ ਵਰਤਣੀ ਪਵੇਗੀ ਉਹਨਾਂ ਨੂੰ ਕੰਮ ਕਰਨਾ ਪਵੇਗਾ ਤਾਂ ਹੀ ਪਤਾ ਚੱਲ ਸਕੇਗਾ ਕਿ ਤਾਕਤ ਕਿਹਦੇ ਹੱਥ ਵਿੱਚ ਹੈ ਤਾਕਤ ਵੰਡੀ ਰਹੇ ਅਤੇ ਜਿਹੜੀਆਂ ਸੂਬਾ ਸਰਕਾਰਾਂ ਵੀ ਹੈਗੀਆਂ ਗ੍ਰਾਮ ਸਭਾ ਤੱਕ ਤਾਕਤ ਲੈ ਕੇ ਜਾਵੇ ਜਿਹੜੀਆਂ ਅਸੀਂ ਮਿੰਨੀ ਪਾਰਲੀਮੈਂਟ ਜਿਹਨਾਂ ਨੂੰ ਕਹਿੰਦੇ ਹਾਂ ਅਸੀਂ ਉਹ ਸਾਰੀਆਂ ਤਾਕਤਾਂ ਜੇ ਉਹਨਾਂ ਤਾਕਤਾਂ ਨੂੰ ਅਗਾਂਹ ਤੱਕ ਲਿਜਾਇਆ ਜਾਵੇਗਾ ਤਾਂ ਹੀ ਤਾਕਤ ਸਾਰਿਆਂ ਦੇ ਹੱਥ ਵਿੱਚ ਰਹੇਗੀ ਜੋ ਤਾਕਤ ਸਾਡੇ ਹੱਥਾਂ 'ਚੋਂ ਖੋ ਕੇ ਵੱਡੇ ਵੱਡੇ ਧਨਾਡਾਂ ਦੇ ਹੱਥਾਂ ਵਿੱਚ ਰਹਿਣਗੀਆਂ ਫਿਰ ਇਹ ਸਵਾਲ ਲਾਸਟ ਵੀ ਹੋਵੇਗਾ ਸੰਘੀ ਢਾਂਚੇ ਨੂੰ ਕਿਹੜਾ ਖਤਰਾ ਖਤਰਾ ਕਾਰਪੋਰੇਟ ਜਗਤ ਦਾ ਵੀ ਹੈਗਾ ਬਹੁਤ ਧੰਨਵਾਦ